प्यारे विद्यार्थियों, स्कूल सिक्ख्या विभाग पंजाब वालों बाय मंथली एग्जाम जुलाई 2021 चल रहे हैं, तो उस दे विच असी अज समाजिक विज्ञान का अठवीं श्रेणी का पेपर हल करांगे। इसका जिहड़ा लिंक है वह खत्म हो चुका है, परंतु असी स्वै विश्लेषण वास्ते सैल्फ एनालाइज करन दे वास्ते ये प्रश्नों नूं देखदे हुंदे आ, देखदे आ किहड़े सही असी कीते, किहड़े किन्ने साढ़े सही ने और सानूं किन्ने नंबर आते हैं इस वास्ते। सो आओ शुरू करते हाँ। पहला, सब तो पहला डिस्ट्रिक्ट इतने भरना हुंदा है अपना, जो भी थोड़ा डिस्ट्रिक्ट है चूज़ करके भर दो। फिर उस तो बाद ई पंजाब आईडी जो है ये सारे विद्यार्थियों ने भरनी हुंदी है, और इसनों भरना नहीं भुलना जो 7 अंकों की है, और बिल्कुल सही सही भरनी हुंदी है। सो शुरू करते हैं प्रश्न नंबर 1। इस तो पहला तुसी जिहड़ा साडा चैनल है उसनों सबसक्राइब जरूर कर दो, ताकि जिहड़ा साडा जिहड़ा एजुकेशन है, जो इनफॉर्मेशन है, नॉलेज है, वो होरां लोगों तक भी पहुँचे और तुहाडे तक भी पहुँचती रहे। इसलिए जिहड़ा चैनल है सबसक्राइब जरूर कर दो। तो देखते हैं असी पहला क्वेश्चन। मनुख नूं वख-वख कम्मां विच शक्ति की लोड़ हुंदी है, जिवें खाना बनाउण लई अग ते पखा चलाउण लई बिजली आदि। अजिहे शक्ति साधना नूं की आखदे हां? तो देखो, अजिहे शक्ति साधना नूं असी चार ऑप्शन ने साडे कोल, मिट्टी साधन, कुदरती साधन, ऊर्जा साधन, अजीब साधन। तो अजिहे जिहड़े साधन ने असी उन्हां नूं ऊर्जा साधन कहने, क्योंकि इन्हां सारिआं तों सानूं एनर्जी मिलती है, ऊर्जा मिलती है। इस करके किहड़े साधन ने? ऊर्जा साधन। नैक्सट क्वेश्चन, नरेश भारत के जिहड़े इलाके विच रहिंदा है, उस इलाके विच पाए जाण वाले दरख्तां की लक्कड़ बहुत मजबूत है ते वधिया किस्म की है, जिहड़ी इमारतां बनाउण, रेल के डब्बे बनाउण ते माचिस आदि बनाउण दे कम आउंदी है। इत्थे बहुत तरह के फल ते सुके मेवे वाले देण वाले दरख्त भी मिलते हैं। दसो कि नरेश किस प्रकार की बनस्पति वाले इलाके विच रहिंदा है? तो असीं देखते हाँ कि मजबूत भी लक्कड़ है, वधिया किस्म की लक्कड़ भी है, और इस तरह की लक्कड़ है जिस तो असीं माचिस बना सकते हाँ, और फल तो सुके मेवे भी ने। देखो, फल और सुके मेवे ने जिहड़े, ये ठंड दे विच हुंदे ने, जिहड़ी ठंड हुंदी है वह पहाड़ां ते हुंदी है। तो आओ देखते हाँ इस दीआं जिहड़ीआं ऑप्शनस ने। तस्वीर दे विच भी तुसीं देख सकते हो कि पहाड़ियों की गल करी गई है। तो इस दे विच है मारूथली वनस्पति, पर्वती वनस्पति, डेल्टाई वनस्पति, मानसूनी वनस्पति। तो इस दे विच की होगा? पर्वती वनस्पति, क्योंकि पर्वती वनस्पति के जिहड़े दरख्त ने बहुत मजबूत होंगे ने, इत्थों ही माचिस वगैरह बनदियां ने इन्हां दे दरख्तों तो, और इत्थे ही जिहड़े सुके मेवे और फ्रूट भी सानूं मिलते हैं। तो पर्वती वनस्पति इसका आंसर सीगा। नैक्सट, हरदीप सिंह ने जमीन की खुदाई की, उस विच कच्चा लोहा ते तांबा मिलिया, इन्हां पदार्थों नूं की कहा जाता है? कच्चा लोहा हो गया, तांबा हो गया, सोना हो गया, मैगनीज हो गई, इस तरह दी जिहड़ियां चीज़ां ने उन्हां नूं असीं की कहने? खनिज पदार्थ, रसायनिक पदार्थ, शक्ति साधन, इन्हां विचों कोई नहीं। तो इहदा आंसर हैगा खनिज पदार्थ। इन्हां नूं असीं खनिज पदार्थ कहने जो धरती दे नीचे तों सानूं मिलते ने। नैक्सट क्वेश्चन, यूरोपीन शक्तियां पुर्तगाली, डच, फ्रांसीसी ते अंग्रेज़ां ने भारत में अपना अपना साम्राज स्थापित करने की कोशिश की, तुसीं दस सकते हो कि अंत में इन्हां विचों किस यूरोपीन शक्ति ने भारत ते अपना साम्राज स्थापित किया? प्यारे विद्यार्थियों, इन्हां दे विचों सब तो पहला जिहड़ा आए सीगे पुर्तगाली आए सीगे। तुसीं जाणदे हां असीं सारे कि वास्को डी गामा 1498 ईस्वी दे विच भारत दे विच आया सी, 1498 ईस्वी दे विच वो पुर्तगाली सी। तो सब तो पहला पुर्तगाली आए, फिर डच आए, फ्रांसीसी आए, अंग्रेज़ आए, परंतु इन्हां दे विचों जिहड़े सदा लई काफ़ी टाइम लई ठहर सके वो सीगे अंग्रेज़, जिन्हां ने कि साम्राज स्थापित कर लिया सीगा अपना, ते जिहड़े भारतीय लोग सी उन्हां दीआं कमजोरियां दा फायदा उठा के। तो ये कौन सीगे? अंग्रेज़। आए तो चारे सीगे ये, परंतु साम्राज स्थापित करन दे विच जिहड़ा कामयाब हो सके वो अंग्रेज़ सीगे। नैक्सट, अंग्रेज़ जो कि भारत में व्यापार करना आए सन, परंतु उन्होंने भारत की राजनीति दशा का लाभ उठाते हुए इस उत्ते अपना कब्जा करना शुरू कर दिता सी। ते तुसीं दस सकते हो किस लड़ाई ने बंगाल में अंग्रेजी राज की नींह रखी? तो इस दे विच असीं देखते हाँ प्लासी की लड़ाई, बक्सर की लड़ाई, कर्नाटक की लड़ाई, इन्हां विचों कोई नहीं। तो इन्हां दे विचों जिहड़ी प्लासी की लड़ाई है वह बंगाल का जिहड़ा नवाब सीगा सराजुद्दौला उहदे नाल ये लड़ाई हुई सी, ते वो हार गया सी, अंग्रेज़ जित गए सी, ते इसे करके जिहड़ा
अंग्रेज़ों की जिहड़ी नींह इत्थों रखी गई सी बंगाल दे विच प्लासी की लड़ाई तो। नैक्सट मैंटेंगू चैम्सफोर्ड रिपोर्ट विच इंडियन सिविल सर्विस विच किन्ने पर प्रतिशत भारतीयों नूं नियुक्त करन दी सिफारिश की गई सी, तां इह जिहड़ा इंडियन सिविल सर्विस है उस समय जिहड़ा मैंटेंगू चैम्सफोर्ड रिपोर्ट सीगी उहदे विच कहा गया सी भी 33% जिहड़े भारती ने उन्हां नूं 33% भारतीयों नूं नियुक्ति की सिफारिश की सीगी। ਤਾਂ ਇਹਦਾ ਪ੍ਰਸ਼ਨ ਦਾ ਆਨਸਰ ਕਿਹੜਾ ਹੈਗਾ ਲਾਸਟ ਵਾਲਾ ਸਾਡੇ ਕੋਲ 33% ਆਹ ਵਾਲਾ। ਨੈਕਸਟ 31 ਦਸੰਬਰ 1929 ਨੂੰ ਹੇਠ ਲਿਖੀ ਕਿਹੜੀ ਨਦੀ ਦੇ ਕੰਢੇ 'ਤੇ ਪੰਡਿਤ ਜਵਾਹਰ ਲਾਲ ਨਹਿਰੂ ਦੀ ਅਗਵਾਈ ਵਿੱਚ ਪਹਿਲੀ ਵਾਰ ਕਾਂਗਰਸ ਨੇ ਪੂਰਨ ਸਵਰਾਜ ਦਾ ਮਤਾ ਪਾਸ ਕੀਤਾ ਅਤੇ ਇਹ ਘੋਸ਼ਣਾ ਕੀਤੀ ਕਿ 26 ਜਨਵਰੀ 1930 ਦਾ ਜਿਹੜਾ ਦਿਹਾੜਾ ਸਾਰੇ ਸੰਸਾਰ ਵਿੱਚ ਸੁਤੰਤਰਤਾ ਸਾਰੇ ਭਾਰਤ ਵਿੱਚ ਸੁਤੰਤਰਤਾ ਦਿਵਸ ਦੇ ਰੂਪ ਵਿੱਚ ਮਨਾਇਆ ਜਾਵੇਗਾ? ਕੀ ਤੁਸੀਂ ਉਸ ਨਦੀ ਦਾ ਨਾਂ ਜਾਣਦੇ ਹੋ? ਹਾਂ, ਅਸੀਂ ਉਸ ਨਦੀ ਦਾ ਨਾਂ ਜਾਣਦੇ ਹਾਂ ਜਿੱਥੇ ਜਿਹੜਾ ਇਹ ਕਿਹਾ ਗਿਆ ਸੀ ਕਿ ਭਾਰਤ ਹੈ ਜਿਹੜਾ ਹੁਣ ਅੱਜ ਤੋਂ ਬਾਅਦ ਪੂਰਨ ਸੁਤੰਤਰ ਹੋ ਗਿਆ ਅਤੇ ਆਜ਼ਾਦੀ ਦਿਹਾੜਾ 26 ਜਨਵਰੀ 1930 ਨੂੰ ਮਨਾਵਾਂਗੇ ਜਾਂ ਮਨਾਇਆ, ਤਾਂ ਉਹ ਜਿਹੜੀ ਨਦੀ ਸੀਗੀ ਉਹ ਸੀ ਸਾਡੇ ਕੋਲ ਰਾਵੀ ਨਦੀ। ਆਹ ਜਿਹੜਾ ਇਹਦਾ ਸਹੀ ਆਂਸਰ ਹੈ। ਨੈਕਸਟ ਹੇਠ ਲਿਖਿਆਂ ਵਿੱਚੋਂ ਸਾਧਨਾਂ ਦੀਆਂ ਕਿਹੜੀਆਂ ਕਿਹੜੀਆਂ ਕਿਸਮਾਂ ਹਨ, ਯਾਨੀ ਕਿ ਸਾਧਨ ਕਿੰਨੀ ਕਿਹੜੀ ਕਿਹੜੀ ਕਿਸਮ ਦੇ ਹੁੰਦੇ ਨੇ? ਜੀਵ ਅਤੇ ਨਿਰਜੀਵ ਸਾਧਨ, ਵਿਕਸਿਤ ਅਤੇ ਸੰਭਾਵਿਤ ਸਾਧਨ, ਮੁੱਕਣ ਯੋਗ ਅਤੇ ਨਾ ਮੁੱਕਣ ਯੋਗ ਸਾਧਨ, ਇਹ ਸਾਰੇ ਹੀ ਨੇ। ਤਾਂ ਲਾਸਟ ਇਹਦੀ ਆਪਸ਼ਨ ਹੈਗੀ ਹੈ ਉਪਰੋਕਤ ਸਾਰੇ, ਆਲ ਆਫ ਦਾ ਅਬਵ, ਸਾਰੇ ਤਰ੍ਹਾਂ ਦੇ ਸਾਧਨ ਇਹ ਹੁੰਦੇ ਨੇ। ਉਸ ਤੋਂ ਬਾਅਦ ਕਾਲੀ ਮਿੱਟੀ ਵਿੱਚ ਕਿਹੜੀਆਂ ਕਿਹੜੀਆਂ ਫਸਲਾਂ ਉਗਾਈਆਂ ਜਾ ਸਕਦੀਆਂ ਹਨ? ਕਾਲੀ ਮਿੱਟੀ ਇੱਕ ਉਪਜਾਊ ਮਿੱਟੀ ਹੈ, ਇਹ ਵੀ ਬਹੁਤ ਉਪਜਾਊ ਮਿੱਟੀ ਹੈ। ਕਾਲੀ ਮਿੱਟੀ ਮਤਲਬ ਇਸ ਤਰ੍ਹਾਂ ਦੀ ਮਿੱਟੀ ਨਹੀਂ ਹੈਗੀ ਕਿ ਉੱਥੇ ਫਸਲ ਨਹੀਂ ਹੁੰਦੀ, ਬਹੁਤ ਵਧੀਆ ਮਿੱਟੀ ਹੁੰਦੀ ਹੈ। ਇਹ ਵੀ ਕਪਾਹ ਅਤੇ ਕਣਕ ਹੁੰਦੀ ਹੈ, ਜਵਾਰ ਅਤੇ ਅਲਸੀ ਵੀ ਹੁੰਦੀ ਹੈ, ਤੰਬਾਕੂ ਅਤੇ ਸੂਰਜਮੁਖੀ ਵੀ ਹੁੰਦੀ ਹੈ। ਤਾਂ ਉਪਰੋਕਤ ਸਾਰੀਆਂ ਜਿਹੜੀਆਂ ਇਹ ਫਸਲਾਂ ਉੱਥੇ ਪੈਦਾ ਹੁੰਦੀਆਂ ਨੇ, ਸਾਰੀਆਂ ਫਸਲਾਂ ਹੋ ਸਕਦੀਆਂ ਨੇ। ਕਾਲੀ ਮਿੱਟੀ ਵੀ ਇੱਕ ਵਧੀਆ ਮਿੱਟੀ ਹੈ। ਨੈਕਸਟ ਦੇਖੋ, ਪਾਣੀ ਦੀ ਸੰਭਾਲ ਕਿਵੇਂ ਕੀਤੀ ਜਾ ਸਕਦੀ ਹੈ? ਪਾਣੀ ਨੂੰ ਲੋੜ ਤੋਂ ਜ਼ਿਆਦਾ ਨਾ ਵਰਤਿਆ ਜਾਵੇ। ਸਿੰਚਾਈ ਲਈ ਨਵੇਂ ਤਰੀਕੇ ਫੁਹਾਰਾ ਪ੍ਰਣਾਲੀ ਦੀ ਵਰਤੋਂ ਕੀਤੀ ਜਾਵੇ। ਇੱਕ ਅਤੇ ਦੋਵੇਂ ਸਹੀ ਹਨ, ਸਿਰਫ ਇੱਕ ਠੀਕ ਹੈ, ਇਹ ਦੇਖਣਾ ਸੀ। ਤਾਂ ਪਾਣੀ ਨੂੰ ਲੋੜ ਤੋਂ ਜ਼ਿਆਦਾ ਨਾ ਵਰਤਿਆ ਜਾਵੇ, ਇਹ ਵੀ ਬਿਲਕੁਲ ਸਹੀ ਹੈ। ਸਿੰਚਾਈ ਲਈ ਨਵੇਂ ਤਰੀਕੇ ਫੁਹਾਰਾ ਪ੍ਰਣਾਲੀ ਦੀ ਵਰਤੋਂ ਕੀਤੀ ਜਾਵੇ, ਇਹ ਵੀ ਸਹੀ ਹੈ। ਤਾਂ ਇਸ ਦੇ ਵਿੱਚ ਜਿਹੜਾ ਥਰਡ ਆਪਸ਼ਨ ਹੈ ਸਾਡੇ ਕੋਲ, ਇੱਕ ਅਤੇ ਦੋਵੇਂ ਸਹੀ ਹਨ। ਅੱਗੇ ਦੇਖੋ, ਭਾਰਤ ਦੇ ਨਕਸ਼ੇ ਵਿੱਚ ਪੀਲੇ ਰੰਗ ਨਾਲ ਇੱਕ ਰਾਜ ਦਿਖਾਈ ਦੇ ਰਿਹਾ ਹੈ, ਉਸਦਾ ਨਾਂ ਦੱਸੋ। ਪੀਲੇ ਰੰਗ ਦੇ ਵਿੱਚ ਦੇਖੋ ਆਹ ਜਿਹੜਾ ਹੈਗਾ ਇਹ ਮੱਧ ਦੇ ਵਿੱਚ ਹੈ, ਇੰਨਾ ਅਸੀਂ ਜਾਣਦੇ ਹਾਂ। ਤਾਂ ਮੱਧ ਦੇ ਵਿੱਚ ਮਤਲਬ ਮੱਧ ਪ੍ਰਦੇਸ਼ ਹੈ ਨਾ, ਤਾਂ ਅਸੀਂ ਦੇਖਦੇ ਹਾਂ ਆਪਸ਼ਨ ਦੇਖਦੇ ਹਾਂ, ਮੱਧ ਪ੍ਰਦੇਸ਼, ਪੰਜਾਬ, ਹਿਮਾਚਲ ਪ੍ਰਦੇਸ਼, ਹਰਿਆਣਾ, ਅਸੀਂ ਦੇਖਿਆ ਕਿ ਉਹ ਮੱਧ ਦੇ ਵਿੱਚ ਹੈ, ਇਸੇ ਕਰਕੇ ਉਹਦਾ ਨਾਮ ਮੱਧ ਪ੍ਰਦੇਸ਼ ਪਿਆ ਹੈ, ਮੱਧ ਪ੍ਰਦੇਸ਼, ਤਾਂ ਅਸੀਂ MP ਕਹਿੰਦੇ ਜਿਹਨੂੰ। ਤਾਂ ਇਹਦੀ ਜਿਹੜੀ ਸਹੀ ਆਪਸ਼ਨ ਹੈਗੀ ਹੈ ਇਹ ਫਸਟ ਵਾਲੀ ਹੈਗੀ। ਅੱਗੇ ਚੱਲਦੇ ਹਾਂ, ਹੇਠ ਲਿਖਿਆਂ ਕਥਨ ਸਹੀ ਹੈ ਜਾਂ ਗਲਤ ਹੈ? ਕਿਹੜਾ ਕਥਨ ਹੈ? 1773 ਈਸਵੀ ਦੇ ਰੈਗੂਲੇਟਿੰਗ ਐਕਟ ਅਨੁਸਾਰ ਕਲਕੱਤੇ ਵਿੱਚ ਸਰਵਉੱਚ ਅਦਾਲਤ ਦੀ ਸਥਾਪਨਾ ਕੀਤੀ ਗਈ। ਤਾਂ ਇਹ ਜਿਹੜਾ ਕਥਨ ਹੈ ਇਹ ਬਿਲਕੁਲ ਸਹੀ ਹੈ, ਕਿਉਂਕਿ 1774 ਈਸਵੀ ਦੇ ਵਿੱਚ 1773 ਈਸਵੀ ਦੇ ਰੈਗੂਲੇਟਿੰਗ ਐਕਟ ਅਨੁਸਾਰ ਕੀਤਾ ਸੀਗਾ। 1774 ਦੇ ਵਿੱਚ ਜਿਹੜਾ ਰੈਗੂਲੇਟਿੰਗ ਐਕਟ ਸੀਗਾ ਉਹ 1773 ਸੀਗਾ, ਅਤੇ ਕਲਕੱਤੇ ਦੇ ਵਿੱਚ ਸਰਵਉੱਚ ਅਦਾਲਤ ਦੀ ਸਥਾਪਨਾ ਕੀਤੀ ਗਈ ਸੀ, ਇਹ ਬਿਲਕੁਲ ਸਹੀ ਹੈ। ਭਾਰਤ ਵਿੱਚ ਆਧੁਨਿਕ ਕਾਲ ਦਾ ਆਰੰਭ ਕਦੋਂ ਹੋਇਆ? ਅਸੀਂ ਜਾਣਦੇ ਹਾਂ ਕਿ ਭਾਰਤ ਦੇ ਵਿੱਚ, ਵੈਸੇ ਸੰਸਾਰ ਦੇ ਵਿੱਚ ਆਧੁਨਿਕ ਕਾਲ ਜਿਹੜਾ 16ਵੀਂ ਸਦੀ ਤੋਂ ਮੰਨਿਆ ਜਾਂਦਾ, ਪਰੰਤੂ ਭਾਰਤ ਦੇ ਵਿੱਚ 18ਵੀਂ ਸਦੀ ਤੋਂ ਮੰਨਿਆ ਜਾਂਦਾ ਹੈ। 18ਵੀਂ ਸਦੀ ਵਿੱਚ ਮੁਗਲ ਬਾਦਸ਼ਾਹ ਔਰੰਗਜ਼ੇਬ ਦੀ ਮੌਤ ਤੋਂ ਪਿੱਛੋਂ, ਤਾਂ ਇਹ ਜਿਹੜਾ ਹੈਗਾ ਪਹਿਲਾ ਹੀ ਆਪਸ਼ਨ ਹੈ ਜਿਹੜਾ ਇਹਦਾ ਸਹੀ ਹੈ, ਪਹਿਲਾ ਆਪਸ਼ਨ ਸਹੀ ਹੈ। ਅੱਗੇ ਦੇਖੋ, ਖਾਲੀ ਸਥਾਨ ਭਰੋ। ਲਾਰਡ ਵੈਲਜ਼ਲੀ ਨੇ ਅੰਗਰੇਜ਼ੀ ਸਮਰਾਜ ਦਾ ਵਿਸਥਾਰ ਕਰਨ ਲਈ ਕਿਹੜੀ ਪ੍ਰਣਾਲੀ ਦੀ ਸ਼ੁਰੂ ਕੀਤੀ? ਉਹ ਕੀਤੀ ਸੀ ਸਹਾਇਕ ਸੰਧੀ, ਤਾਂ ਇਹ ਇਹਦਾ ਆਂਸਰ ਸਹੀ ਹੈ। ਨੈਕਸਟ ਦੇਖੋ, ਇਤਿਹਾਸਕਾਰਾਂ ਨੇ ਭਾਰਤੀ ਇਤਿਹਾਸ ਨੂੰ ਕਿੰਨੇ ਕਾਲਾਂ ਵਿੱਚ ਵੰਡਿਆ ਹੈ? ਪ੍ਰਾਚੀਨ ਕਾਲ, ਮੱਧ ਕਾਲ,
ਆਧੁਨਿਕ ਕਾਲ ਪ੍ਰੋਕ ਸਾਰੀ ਇਹ ਸਾਰੀ ਨੇ ਕਿਉਂਕਿ ਇਤਿਹਾਸ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ ਪ੍ਰਾਚੀਨ ਕਾਲ ਪੁਰਾਣਾ ਇਤਿਹਾਸ ਮੱਧਕਾਲੀਨ ਵਿਚਕਾਰ ਵਾਲਾ ਔਰ ਆਧੁਨਿਕ ਜਿਹੜਾ ਮਾਡਰਨ ਹੋ ਗਿਆ ਅੱਜ ਦਾ ਹੋ ਗਿਆ ਜਾਂ ਅੱਜ ਤੋਂ ਥੋੜ੍ਹਾ ਬਹੁਤਾ ਸਮਾਂ ਪਹਿਲਾਂ ਦਾ ਜਿਹੜਾ ਇਤਿਹਾਸ ਹੈ ਤਾਂ ਇਹ ਤਿੰਨੇ ਹੀ ਸਹੀ ਨੇ ਇਸ ਕਰਕੇ ਚੌਥਾ ਆਪਸ਼ਨ ਸਾਡੇ ਕੋਲ ਸਹੀ ਹੈ ਨੈਕਸਟ ਦੇਖਦੇ ਹਾਂ ਭਾਰਤ ਦੇ ਨਕਸ਼ੇ ਵਿੱਚ ਲਾਲ ਰੰਗ ਨਾਲ ਇੱਕ ਤਾਰਾ ਬਣਿਆ ਦਿਖਾਈ ਦੇ ਰਿਹਾ ਹੈ ਇੱਥੇ ਅੰਗਰੇਜ਼ਾਂ ਨੇ ਕਿਹੜੀ ਬਸਤੀ ਸਥਾਪਿਤ ਕੀਤੀ ਦੇਖਦੇ ਹਾਂ ਕਿੱਥੇ ਤਾਰਾ ਹੈ ਆਹ ਸੀਗਾ ਇੱਥੇ ਸਾਡੇ ਕੋਲ ਆਹ ਤਾਰਾ ਦਿਖਾਈ ਦੇ ਰਿਹਾ ਹੈ ਅਤੇ ਬੰਬਈ ਆਗਰਾ ਕਲਕੱਤਾ ਮਦਰਾਸ ਤਾਂ ਇਹਦਾ ਜਿਹੜਾ ਸਹੀ ਆਪਸ਼ਨ ਹੈਗਾ ਉਹ ਹੈਗਾ ਮਦਰਾਸ ਬੰਬਈ ਜਾਂ ਬੰਬੇ ਉਸ ਟਾਈਮ ਹੁਣ ਅਸੀਂ ਇਹਨੂੰ ਬੰਬਈ ਕਹਿੰਦੇ ਹਾਂ ਪਰੰਤੂ ਉਸ ਸਮੇਂ ਇਸਨੂੰ ਮਦਰਾਸ ਕਿਹਾ ਜਾਂਦਾ ਸੀਗਾ ਤਾਂ ਇੱਥੇ ਮਦਰਾਸ ਜਿਹੜੀ ਹੈਗੀ ਹੈ ਉਸ ਮਦਰਾਸ ਜੋ ਹੈ ਉਸਦੀ ਸਥਾਪਨਾ ਕੀਤੀ ਗਈ ਸੀ ਅੰਗਰੇਜ਼ਾਂ ਨੇ ਆਪਣੀ ਬਸਤੀ ਸਥਾਪਿਤ ਕੀਤੀ ਸੀ ਇੱਥੇ ਬਸਤੀ ਮਤਲਬ ਇੱਥੇ ਉਹ ਰਹਿਣ ਲੱਗ ਗਏ ਸੀ ਸ਼ਰਾਬਬੰਦੀ ਤੋਂ ਕੀ ਭਾਵ ਹੈ ਇਹਦਾ ਜਿਹੜਾ ਹੈਗਾ ਸ਼ਰਾਬਬੰਦੀ ਤੋਂ ਭਾਵ ਸ਼ਰਾਬ ਵੇਚਣ ਅਤੇ ਪੀਣ ਦੇ ਕਾਨੂੰਨ ਅਨੁਸਾਰ ਮੁਕੰਮਲ ਪਾਬੰਦੀ ਤੋਂ ਹੈ ਇਹੀ ਇਹਦਾ ਸਾਰਿਆਂ ਤੋਂ ਜਿਹੜਾ ਪਹਿਲਾ ਆਪਸ਼ਨ ਹੈ ਇਹ ਬਿਲਕੁਲ ਸਹੀ ਹੈ ਤਾਂ ਪਹਿਲਾ ਆਪਸ਼ਨ ਬਿਲਕੁਲ ਸਹੀ ਹੈ ਨੈਕਸਟ ਚਲਦੇ ਹਾਂ ਭਾਰਤੀ ਸੰਵਿਧਾਨ ਦਾ ਨਿਰਮਾਣ ਕਰਨ ਵਿੱਚ ਕਿੰਨਾ ਸਮਾਂ ਲੱਗਿਆ ਇਹ ਸਾਰਿਆਂ ਨੂੰ ਸ਼ਾਇਦ ਪਤਾ ਹੀ ਹੈ ਕਿ 2 ਸਾਲ 11 ਮਹੀਨੇ 18 ਦਿਨ ਆਹ ਜਿਹੜੀ ਤੀਸਰੀ ਆਪਸ਼ਨ ਹੈ ਇਸ ਦੀ ਸਹੀ ਹੈ 2 ਸਾਲ 11 ਮਹੀਨੇ ਅਤੇ 18 ਦਿਨ ਇਹ ਲੱਗਿਆ ਸੀਗਾ ਉਸ ਤੋਂ ਬਾਅਦ ਲਾਸਟ ਕੁਐਸਚਨ ਸਾਡੇ ਕੋਲ ਹੈ ਕਾਨੂੰਨ ਸ਼ਬਦ ਦੀ ਉਤਪਤੀ ਕਿਸ ਸ਼ਬਦ ਤੋਂ ਹੋਈ ਹੈ ਕਾਨੂੰਨ ਸ਼ਬਦ ਦੀ ਜਿਹੜੀ ਉਤਪਤੀ ਹੈ ਉਹ ਟਿਊਟੋਨਿਕ ਆਹ ਜਿਹੜੀ ਸ਼ਬਦ ਤੋਂ ਉਤਪਤੀ ਹੋਈ ਹੈ ਅਤੇ ਇਹ ਸ਼ਬਦ ਜਿਹੜਾ ਲਿਆ ਗਿਆ ਸੀਗਾ ਲੈਗ ਤੋਂ ਲੈਗ ਦਾ ਮਤਲਬ ਹੁੰਦਾ ਨਿਸ਼ਚਿਤ ਉਸ ਤੋਂ ਬਾਅਦ ਲਾ ਬਣ ਗਿਆ ਜਿਸ ਦਾ ਬਣ ਗਿਆ ਨਿਸ਼ਚਿਤ ਕਾਨੂੰਨ ਦਾ ਮਤਲਬ ਨਿਸ਼ਚਿਤ ਜੋ ਕੁਛ ਕਾਨੂੰਨ ਜਿਹੜੇ ਰੂਲ ਨੇ ਉਹ ਨਿਸ਼ਚਿਤ ਕੀਤੇ ਜਾਂਦੇ ਨੇ ਉਹਨਾਂ ਨੂੰ ਅਸੀਂ ਕਾਨੂੰਨ ਕਹਿੰਦੇ ਹਾਂ ਸੋ ਪਿਆਰੇ ਵਿਦਿਆਰਥੀਓ ਇਹ ਸੀ ਜਿਹੜਾ ਸਾਡਾ ਪੇਪਰ ਅੱਜ ਦਾ ਕੱਲ੍ਹ ਵਾਲਾ ਜਿਹੜਾ ਅਸੀਂ ਸਵੈ ਵਿਸ਼ਲੇਸ਼ਣ ਕੀਤਾ ਸਾਡਾ ਸੈਲਫ ਐਨਾਲਾਈਜ਼ ਕੀਤਾ ਅਤੇ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਤੁਹਾਡੇ ਕਿੰਨੇ ਜਿਹੜੇ ਨੰਬਰ ਨੇ ਆਉਣਗੇ ਪੇਪਰ ਦੇ ਵਿੱਚੋਂ ਅਤੇ ਇਸ ਲਈ ਸਾਰੇ ਵਿਦਿਆਰਥੀਆਂ ਦਾ ਜਿਨ੍ਹਾਂ ਨੇ ਇਹ ਦੇਖਿਆ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਜਿਹੜਾ ਸਾਡਾ ਚੈਨਲ ਹੈ ਉਸਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਉ ਅਤੇ ਅੰਤ ਦੇ ਵਿੱਚ ਵੈਸੇ ਇਹ ਤਾਂ ਆਪਾਂ ਕਰ ਰਹੇ ਸੀਗੇ ਇੱਕ ਸੈਲਫ ਐਨਾਲਾਈਜ਼ ਵਾਸਤੇ ਪਰੰਤੂ ਹੁਣ ਜਿਹੜਾ ਹੈਗਾ ਜਦੋਂ ਤੁਸੀਂ ਐਕਚੁਅਲ ਦੇ ਵਿੱਚ ਪੇਪਰ ਕਰਦੇ ਹੋ ਤਾਂ ਆਹ ਜਿਹੜਾ ਹੈਗਾ ਸਬਮਿਟ ਜਿਹੜਾ ਬਟਨ ਹੈ ਇਹਨੂੰ ਲਾਜ਼ਮੀ ਦਬਾਉਣਾ ਹੁੰਦਾ ਹੈ ਸੋ ਸਾਰੇ ਵਿਦਿਆਰਥੀਆਂ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮੱਚ